हाय मेरा सिर, हाय इन्ना कत दुखी जांदा जे पहला तो कदे दुखिया भी नहीं। मैं तो है जो कुछ खादा भी नहीं हैगा। मम्मी नू बोल मार दिया, गोली लिया दूगी। मम्मी मम्मी एक हाँ पुत्र, मिनट उरे आयो, आ गई आ जाओ मम्मी। आ गई पुत्र, आ गई। की गल हो गई? मम्मी सिर वाला दुखी जाता मेरा तो। हाए ते सरी वाला तपी जांदा गा, मैनूं तां लगदा तैनूं बुखार हो गया पुत्र। मम्मी अपने कोई दर्द दी गोली पई है? गोली तां तैनूं मैं लिया के दिनी आ, चल तू गोली लैके पै जा। बाकी काम धंधा मैं सारा आपे कर लूंगी। मम्मी काम तो सारे करते, मैं भांडे रह गए कले मांजन वाले बस। चल कोई ना पुत्त, भांडे मैं मांज लैनी आ, तू पै जा। ठीक है, गोली लिया मम्मी लब के। गोली लियानी आ मैं, देखदी आ जे गोली मिल जाए चंगी गल है, नहीं डॉक्टर तो जाके। ताई हाँ केड़ी आ गई नहीं, ताई करी है। आहो आहो आ जा प्रीत, करी हूं मैं। शुक्र है तू घरे मिल गई अज मैनू। मैं तो घरे हूं कि मैं तो धुप जी च फिर है। कुछ नहीं तेरे को आई सी, की करती फिर है? मैं तो भांडे जे मांजन लगती सी, लपरी तो सिर वाला दुखी जाता। मैं तो गोली दिनी हूं उन्होंने पहला, तो तड़के की तड़की जाती है भाई। वह तो होर मैं चल मैं सिर दर्द की गोली भांडे तू मांजेगी फिर? और मैं ही मांजू, वह तो बेचारे का सिर दुखद। मैं तो मेरी नूं ना सिर दुखता नहीं चलती, तेनू की पता प्रीत? कोई ना मजबूने ते तू भांडे की कह रही? मैं तो यह कहती सी सच, तू उदे मैनू कहती सी नहीं उन्होंने मिंदरों के हाँ सूट लेके आती होंगी। हाँ बलाई सोहने सूट आ रहे ने, 500 वाले 150 दे जाती है। तू कहती सी घरे पाउनू मेरे को है नहीं, आ जा लाइन लाइन चली आ जा। मैनू ना तो मैं गोली देनी है पुत्त उसनू, ठीक है? नाले मैं मांजने दे भांडे मेरा कम पिया। मेरी गल सुन, काम तो निबड़ते रहेंगे, तेन पता पिंड बुढ़िया मर मर के डिगदी गोली बजी है। सिर वाला दुखी जांदा ते आया सूट लेके आईए। लवप्रीत मैं आई पुत्त 2 मिनटा च। IPL देखो ही नहीं बल्कि अपने ओपिनियन देके काफी प्राइजेस जितो, वो भी लोटस 365.in ते। इतने बहुत सारे क्वेश्चंस रहेंगे जिमें कि हु विल विन मैच, हु विल विन टॉस। जिमें 50% क्वेश्चंस विच तुसी अपना ओपिनियन देके काफी प्राइजेस जीत सकते हो। लोटस 365 ते जाके रजिस्टर करो ते पाओ ₹365 का बोनस। इतने तुहानू मिलता है 1-to-1 24 घंटे कस्टमर सपोर्ट। इतने खेलते हैं 10 मिलियन यूजर तो ज्यादा। इतने तुसी क्रिकेट तो इलावा 200+ क्वेश्चंस विच अपना ओपिनियन देके जीत सकते हो बहुत अच्छे प्राइजेस। नवाजुद्दीन सिद्दीकी, उर्वशी रुतेला, सुनील शेट्टी, काजल अग्रवाल, नेहा शर्मा वर्गे बड़े बड़े सेलिब्रिटी इन्हां दे ब्रांड अंबेसडर हैं। तो देरी किस गल दी, जल्दी जल्दी जाओ ते डायरेक्ट रजिस्टर करो lotus365.in ते। ते लिंक पिन किते हुए कमेंट बॉक्स विच हैं। अब प्रीत कित्थे ले जांदे आ मम्मी नूं? मम्मी कित्थे जांदे आ, गोली तो दे जो मम्मी। आ जानी ताई छेती छेती। प्रीत खड़ जा 2 मिनट वास्ते, मैनूं गोली तो दे मती बन के। ताई कही जे गल कर दी, चल तू ना तेन पता मिंदरों का वो तो 150 to 250 करने वे मिनट लाई है। ठीक है, कितने महंगी ला दे, चल अं रह जाएंगे आप तो देख दे। मैं कर दिनी बार बंद, चल छेती। हाय हाय 2 घंटे हो गए मम्मी नू गई नू, 1 बज गया, चाह का भी टाइम हो गया हाले तक नहीं मुड़ी। गोली तो नहीं लिया के देनी सी, भांडे तो मान जाती, जे कोई रिश्तेदार आ गया मैनू कहणगे कहणगे इन्हां दी नूं तां कम करके राजे ने। चल मना उठ के तू ही भांडे मांज लै, ओह तो केड़ी आस करनी है। हाय हाय दुखी जांदा सवेर वाली रोटी वाले भांडे मैं हुण 1 बजे मांजन लगी आ, मैं की करा? पंगा हुंदा बेबे कित्थे है? पता नहीं मिंदा तुहाडी बेबे कित्थे है बई, ਤੁਸੀਂ ਜਦੋਂ ਵੀ ਘਰੇ ਆਉਂਦੇ ਹੋ ਕਦੇ ਦੇਖੀ ਵੀ ਆ ਤੁਹਾਡੀ ਬੇਬੇ ਘਰੇ ਤੁਸੀਂ ਨੇ? ਉਹ ਪ੍ਰੀਤੋ ਨਾਲ ਨਿਕਲੀ ਹੈ ਫਫੜ ਦਵਾਲੋ ਨਾਲ।
ਜਦੋਂ ਜਾਂਦੀ ਆ ਉਹਦੇ ਨਾਲ ਜਾ ਵੜਦੀ ਆ ਚੋਲੋ ਜੀ ਨਾਲ। ਕਿਉਂ ਜਾਣ ਦਿੰਦੀ ਆ ਤੂੰ? ਘਰੇ ਤਾਂ ਹੁੰਦੀ ਆ, ਨਾ ਜਾਣ ਦਿਆ ਕਰ, ਨਾਲ ਤੂੰ ਢਿੱਲਾ ਜਾਗਾ ਤਾਂ ਬੋਲਦੀ ਆ। ਢਿੱਲਾ ਕੀ ਬੋਲਣਾ, ਬੁਖਾਰ ਚੜ੍ਹੇ ਪਿਆ ਮੈਨੂੰ। 11 ਵਜੇ ਹੋਏ ਸੀ ਉਦੋਂ ਦੀ ਕਹੀ ਇੰਨੀ ਮੰਮੀ ਗੋਲੀ ਲਿਆ ਕੇ ਦੇ ਦੋ, ਰਸੋਈ 'ਚ ਗੋਲੀਆਂ ਪਈਆਂ ਸੀਗੀਆਂ, ਹਲਕੇ ਚੱਕ ਕੇ ਆਪ ਹੁਣ ਗੋਲੀ ਲਈ ਆ ਮੈਂ। ਨਾ ਘੱਟੋ ਘੱਟ ਬੰਦਾ ਐਂ ਤਾਂ ਦੱਸ ਕੇ ਭਗਦੀ ਮੈਂ ਕਿੱਥੇ ਜਾਣਾ, ਮੈਂ ਬੋਲ ਮਾਰਦੀ ਮਾਰਦੀ ਰਹਿ ਗਈ, ਮੇਰਾ ਜਵਾਬ ਹੀ ਨਹੀਂ ਦਿੱਤਾ ਹੈਗਾ। ਪ੍ਰੀਤ ਬਾਂਹ ਫੜ ਕੇ ਲੈ ਗਈ, ਪਤਾ ਨਹੀਂ ਕਿਹਦੇ ਗਈਆਂ ਨੇ, ਕਿਹਦੇ ਨਾਸੀ ਖਰਦ ਪੈ ਰਹੇ। ਨਾ ਬੰਦਾ ਐਂ ਫਿਰਦਾ ਹੁੰਦਾ, ਕੁੱਤੇ ਵਾਂਗੂ ਹਰ ਲੱਲ ਕਰਦਾ। ਯਾਰ ਚੱਲ ਕੋਈ ਨੀ, ਤੂੰ ਐਂ ਕਰ, ਤੂੰ ਪੈ ਜਾ ਕੇ ਰੈਸਟ ਕਰ ਲੈ, ਮੈਂ ਤਾਂ ਆਪੇ ਖਾ ਲੂੰਗਾ ਚੱਲ। ਕੋਈ ਨਾ, ਹੁਣ ਤਾਂ ਹੋ ਗਈ ਮੇਰੀ ਰੈਸਟ, ਰੋਟੀਆਂ ਤਾਂ ਮੈਨੂੰ ਥੱਪੜੀਆਂ ਪੈਣਗੀਆਂ, ਹੋਰ ਕਿਹੜਾ ਕੋਈ ਬਾਹਰੋਂ ਆ ਕੇ ਥੱਪੂਗਾ। ਨਾਲੇ ਬੰਦਾ ਸਾਰਾ ਦਿਨ ਕੰਮ ਕਰਦਾ ਯਾਰ, ਬੰਦੇ ਦੀ ਇੰਨੀ ਕੁ ਤਾਂ ਕਦਰ ਕਰ ਲਓ ਵੀ ਜਦੋਂ ਬੰਦਾ ਬਿਮਾਰ ਠਮਾਰ ਹੋਵੇ ਗੋਲੀ ਗੱਪਾ ਤਾਂ ਦੇ ਦਿਓ ਉਹਨੂੰ। ਹੁਣ ਤਾਂ ਖਾ ਲਈ ਗੋਲੀ ਤੂੰ? ਖਾ ਲਈ, ਹੁਣ ਹਾਲੇ ਵੀ ਚੰਗੀ ਤਰ੍ਹਾਂ ਹਟਿਆ ਨਹੀਂ ਹੈਗਾ। ਕਦਰ ਤਾਂ ਇਸ ਘਰ 'ਚ ਕਿਸੇ ਦੀ ਨਹੀਂ, ਹੁਣ ਮੈਂ ਦੇਖ ਲਾ ਕੰਮ ਤੋਂ ਆਇਆ, ਮੇਰੀ ਕਿਹੜਾ ਕਦਰ ਆ? ਤੁਹਾਨੂੰ ਤੜਕੇ ਦਾ ਐਂ ਤਾਂ ਪਤਾ ਸੀਗਾ ਵੀ ਇਹ ਰੋਟੀ ਖਾਊਗਾ ਆ ਕੇ ਭੁੱਖਾ ਫਿਰਦਾ। ਇਹਦੇ ਵਿੱਚ ਤੁਹਾਡਾ ਤਾਂ ਨਹੀਂ ਕਸੂਰ ਹੈਗਾ, ਮੈਂ ਕਿਹੜਾ ਤੁਹਾਡੇ ਨਾਲ ਲੜਾਈ ਕਰਦੀ ਹਾਂ? ਤੁਸੀਂ ਬੈਠੋ, ਮੈਂ ਰੋਟੀ ਬਣਾ ਕੇ ਲੈ ਕੇ ਆਉਂਦੀ ਹਾਂ। ਓਹ ਤਾਈ, 3 ਘੰਟੇ ਆਪਣੇ ਬਰਬਾਦ ਹੋ ਗਏ ਨੀ, ਨਾਲੇ ਕੋਈ ਸੂਟ ਨਹੀਂ ਅੱਜ ਦਾ ਸੀ। ਤਾਂ ਹੀ ਤਾਂ ਕਹਿੰਦਾ, ਉਹ ਤਾਂ ਨਾਲੇ ਮਹਿੰਗੀ ਬਣਾਈ ਬੋਲਦੀ ਤੀ ਨਾ, ਜਿਹੜੇ 1.5-1.5 ਸਾਲ ਤੋਂ ਕਿਹੜੇ ਤੇ? ਉਹ ਤਾਂ ਮਿਲਣਾ ਤਾਂ ਤਾਈ ਉਹਨੇ ਰੇਟ ਵਧਾ ਤਾ, ਹੁਣ ਤਾਂ ਦੇਖ ਕੇ ਰੇਟ ਵਧਾ ਤਾ। ਸਨੇਹਾ ਲਾ ਕੇ ਗਈ ਸੀ, ਅੱਛਾ, ਕਹਿੰਦੀ 1.5-1.5 ਸੌ ਦੇ ਸੂਟ ਆ ਰਹੇ ਨੇ, ਤੁਸੀਂ ਕਹਿੰਦੀ ਸੀ ਲੈ ਨੂੰ ਲੈ ਜਾਓ ਆ ਕੇ। ਭਾਈ ਉਹ ਤਾਂ ਸੱਚੀ ਕਰਾੜੀ ਜ਼ਿਆਦਾ ਤੇਜ਼ ਹੈ, ਉਹ ਤਾਂ ਪੰਦਾ ਦੇਖ ਕੇ ਹੀ ਭੜਕ ਗਈ ਉਹਨੇ। ਮੇਰੀ ਗੱਲ ਸੁਣ, ਕਿਤੇ ਹੁਣ ਤੇਰੀ ਨੂੰਹ ਨਾ ਤੇਰੇ ਗੱਲ ਪੈ ਜੇ, ਮਾੜਾ ਮੋਟਾ ਦਬਕਾ ਰੱਖੀ ਉਹਦੇ ਤੇ। ਉਹ ਬਿਮਾਰ ਤੀ ਮਖਾ, ਉਹ ਮੈਨੂੰ ਕਹਿੰਦੇ ਕਿ ਮੈਨੂੰ ਗੋਲੀ ਵੀ ਨਹੀਂ ਦੇ ਕੇ ਗਈ, ਮੈਨੂੰ ਤਾਂ ਧੀ ਇਹ ਡਰ ਵੀ ਲੱਗਦਾ। ਨਹੀਂ ਡਰ ਕਾਹਦਾ ਲੱਗਦਾ, ਮੇਰੀ ਸੱਸ ਜਿੰਨਾ ਟਾਈਮ ਰਹੀ ਹੈ ਸਰਦਾਰੀ ਕਰਕੇ ਗਈ ਹੈ, ਰੋ ਮਾਰਦੀ ਹੁੰਦੀ ਸੀ ਮੇਰੇ ਤੇ ਪੂਰੇ, ਤੂੰ ਹੀ ਡਰ ਡਰ ਕੇ ਰਹੀ ਹੈ ਨੀਓ ਤੋਂ। ਨਾ ਜੇ ਮੈਨੂੰ ਹੁਣ ਫਿਰ ਉਹਨੇ ਐਂ ਕਹਿਤਾ ਜਾਂਦੀ ਨੂੰ ਵੀ ਤੇ ਨਾਲ ਤਾਂ ਸੂਟ ਨਹੀਂ ਲੈ ਕੇ ਆਈ, ਨਾਲੇ ਤੂੰ ਮੈਨੂੰ ਗੋਲੀ ਵੀ ਨਾ ਦੇ ਕੇ ਗਈ, ਫਿਰ ਮੈਂ ਜਵਾਬ ਕੀ ਦੇਵਾਂਗੀ ਉਹਦੇ ਮੂਹਰੇ? ਨਹੀਂ ਤਾਂ ਤੈਨੂੰ ਇੰਨਾ ਵੀ ਹੱਕ ਨਹੀਂ ਹੈਗਾ ਵੀ ਕਿਸੇ ਦੇ ਤੂੰ ਆ ਜਾ ਸਕੇ, ਨਹੀਂ ਤੂੰ ਤਾਂ ਜਮੀ ਉਹ ਕਹਿੰਦੇ ਹੁੰਦੇ ਜੋਰੂ ਦਾ ਗੁਲਾਮ ਬਣੀ ਬੈਠੀ ਆ। ਫਿਰ ਹੁਣ ਕੀ ਕਰਾਂ? ਮਾੜਾ ਮੋਟਾ ਬੋਲ, ਨੂੰਹ ਹੈ, ਘਰ ਆਉਣਾ ਨਹੀਂ ਦੇਦਾ ਕੋਈ, ਉਈ ਮੋਕ ਮਰੀ ਜਾਂਦੀ ਉਹਦੇ ਤੋਂ। ਚੱਲ ਕੋਈ ਨਾ, ਨਾ ਦੱਸ ਕੀ ਜਵਾਬ ਦੇਵਾਂਗੀ ਉਹਨੂੰ ਮੈਂ। ਦੇਖ ਕਿਵੇਂ ਡਰਦੀ ਹੈ, ਭਾਲਦੀ ਹੈ 1.5-1.5 ਸੌ ਵਾਲੇ ਸੂਟ। ਨਹੀਂ 1.5 ਸੌ ਤਾਂ ਤੈਨੂੰ ਕੋਈ ਦੁਕਾਨ 'ਚ ਨਾ ਖੜਨ ਦੇਵੇ, ਮੈਂ ਤਾਂ ਲੜਾਈ ਪਵਾਉਣੀ ਸੀ ਪਵਾਤੀ, ਮੈਂ ਤਾਂ ਤਿੱਲੀ ਲਾਉਣੀ ਸੀ ਬਸ ਲਾਤੀ, ਹੁਣ ਦੇਖੀ ਕਿਵੇਂ ਭਾਂਬੜ ਮੱਚੂਗਾ। ਹਾਏ ਮੈਂ ਮਰ ਜਾ, ਕਿਤੇ ਛਿੱਤਰ ਵੀ ਨਾ ਪੈ ਜਾਣ। ਲੈ ਹੁਣ ਮੈਂ ਉਹਨੂੰ ਕੀ ਜਵਾਬ ਦੇਵਾਂਗੀ? ਉਹ ਤਾਂ ਹੀ ਆਖੂ ਵੀ ਮੈਨੂੰ ਤਾਂ ਤੂੰ ਗੋਲੀ ਵੀ ਨਾ ਦੇ ਕੇ ਗਈ, ਮਾਰ ਲਾ ਦੇ ਮੈਂ ਨਾ ਛਿੱਤਰਾਂ ਨੂੰ ਥਾਂ ਕਰ ਲਿਆ, ਮੈਂ ਤਾਂ ਆਪਦੇ ਆਪ ਹੀ, ਨਾਲ ਤਾਂ ਮੈਨੂੰ ਮੁੰਡਾ ਕਲੇਸ਼ ਕਰੂਗਾ ਵੀ ਮਾਂ ਤੂੰ ਇਹਨੂੰ ਗੋਲੀ ਕੱਟਾ ਤਾਂ ਦੇ ਜਾਂਦੀ, ਇਹ ਤਾਂ ਮੰਜੇ 'ਚ ਪਈ ਆ, ਸਿਰ ਦੇ ਇਹਦਾ ਦੁਖੀ ਜਾਂਦਾ। ਚੱਲ ਦੇਖਦੀ ਹਾਂ ਕਿਵੇਂ ਬਣਦੀ ਆ ਭਾਈ, ਐਂ ਤਾਂ ਮੈਂ ਡਰਦੀ ਵੀ ਨਹੀਂ। ਹੋ ਹੋ, ਧੁੱਪ 'ਚ ਤਾਂ ਸੱਚੀ ਹਾਏ ਹਾਏ ਸਿਰ ਮੱਚ ਗਿਆ, ਇੰਨੀ ਧੁੱਪ ਪੈਂਦੀ ਹੈ, ਹਟ ਗਿਆ ਪੁੱਤ ਤੇਰਾ ਸਿਰ? ਹੋ ਹੋ, ਕੀ ਲੋੜ ਸੀ ਬੇਬੇ ਹਜੇ ਪੁੱਛਣ ਦੀ, ਬਾਹਰ ਵੀ ਪੁੱਛ ਲੈਣਾ ਸੀ, ਫੋਨ ਕਰ ਲੈਂਦੀ, ਘਰੇ ਆ ਕੇ ਕੀ ਕਰਨਾ ਸੀ ਪੁੱਛ ਕੇ? ਬੇ ਹੁਣ ਘਰੇ ਤਾਂ ਭਾਈ ਮੈਂ ਆਉਣੀ ਸੀ, ਮੈਂ ਤਾਂ ਪ੍ਰੀਤੋ ਨਾਲ ਕੱਪੜੇ ਜੇ ਦੇਖਣ ਵਗ ਗਈ। ਹਾਂ ਫਿਰ ਉਹ ਜ਼ਰੂਰੀ ਹੋ ਗਏ, ਜਦੋਂ ਇਹਨੇ ਗੋਲੀ ਮੰਗੀ ਸੀ ਉਹ ਤਾਂ ਤੈਨੂੰ ਜ਼ਰੂਰੀ ਨਹੀਂ ਹੋਈ ਦੇਣੀ। ਮੈਂ ਪ੍ਰੀਤੋ ਮੈਨੂੰ ਕਹਿੰਦੀ ਨਾ, ਕਹਿੰਦੀ ਕਈ ਵਾਰੀ ਆਂਟੀ ਤੂੰ ਘਰ ਵਾਲੀਆਂ ਗੋਲੀਆਂ ਨਾ ਦੇ, ਤੇ ਕਹਿੰਦੀ ਆਪਾਂ ਉੱਥੋਂ ਡਾਕਟਰ ਦੇ ਆਉਂਦੇ ਹੋਏ ਲੈ ਆਵਾਂਗੇ। ਜੇ ਡਾਕਟਰ ਦੇ ਲਏ ਉਹ ਫੜਾ ਦਿਓ ਫਿਰ। ਡਾਕਟਰ ਦੀ ਦੁਕਾਨ ਬੰਦ ਪਈ ਸੀ ਭਾਈ, ਕੀ ਕਰਾਂ, ਉਹ ਰੋਟੀ ਖਾਣ ਵਗ ਗਿਆ। ਸੂਟਾਂ ਵਾਲਾ ਵੀ ਬੰਦ ਕਰਕੇ ਆਊਗਾ ਫਿਰ, ਸੂਟ ਵੀ ਨਹੀਂ ਲੈ ਕੇ ਆਈ। ਸੂਟ ਤਾਂ ਮੈਂ ਬਾਹਲੇ ਮਹਿੰਗੇ ਕਰਤੇ ਉਹਨੇ, ਉਹ ਤਾਂ ਚਾਂਬੜ ਗਈ ਸਮਗਾ, ਅਸੀਂ ਜਦੋਂ ਵਗ ਗਏ ਮੈਂ ਤੇ ਪ੍ਰੀਤੋ, ਹੁਣ ਤਾਂ ਰੇਟ ਹੀ ਚੱਕਤੇ। ਪ੍ਰੀਤੋ ਕਹਿੰਦੀ 1.5-1.5 ਸੌ ਦਾ ਸੂਟ ਹੈ, ਮੈਂ ਤਾਂ ਪੁੱਤ ਤਾਂ ਵਗ ਗਈ ਸੀ, ਤੇਰੀ ਮਾਸੀ ਕਹਿੰਦੇ ਖੰਡ ਪਾਟ ਨਹੀਂ ਕਰਾਉਣਾ। ਮੈਂ ਉਹ ਸੂਟਾਂ ਵਾਸਤੇ ਨਹੀਂ ਲੈ ਕੇ ਗਈ, ਠੀਕ ਹੈ ਨਾ, ਮੈਨੂੰ ਸਭ ਪਾ ਲਾਉਂਦਾ ਫੱਫੜ ਦਵਾਲੋ ਦਾ, ਉਹ ਘਰੇ ਤੀਲੀਆਂ ਲਾਉਣ ਲੱਗੀ ਹੈ, ਉਹਨੂੰ ਐਵੇਂ ਲੜਾਈਆਂ ਪੈ ਜਾਣ, ਇਹੋ ਜਿਹੇ ਨੂੰ ਤੁਸੀਂ ਘਰੇ ਵਾੜ ਦਿਓ, ਨਾਲੇ ਤੁਹਾਡੇ ਕੋਲੇ ਆਉਂਦੀ ਹੈ ਤੁਹਾਨੂੰ ਬੁਲਾ ਕੇ ਮੁੜ ਜਾਂਦੀ ਹੈ, ਕਦੇ ਮੈਨੂੰ ਕਿਹਾ ਕਿਤੇ ਜਾਣ ਵਾਸਤੇ ਉਹਨੇ? ਅੱਜ ਤਾਂ ਮੇਰਾ ਸਿਰ ਦੁਖਦਾ ਸੀ, ਪਹਿਲਾਂ ਤਾਂ ਮੈਂ ਚੰਗੀ ਭਲੀ ਹੁੰਦੀ ਹਾਂ, ਮੈਨੂੰ ਤਾਂ ਬੁਲਾ ਕੇ ਨਹੀਂ ਰਾਜੀ ਹੈਗੀ ਉਹ। ਚੱਲ ਕੋਈ ਨਾ ਪੁੱਤ, ਤੁਸੀਂ ਤਾਂ ਇੱਕੋ ਜਿਹੀ ਹੋ, ਦੱਸ ਉਹ ਤਾਂ ਮੈਨੂੰ ਉੱਧਰੋਂ ਬਾਹਰੋਂ ਹੀ ਬੁਲਾ ਕੇ ਵਗ ਗਈ, ਕਹਿੰਦੀ ਭਾਂਡੇ ਵੀ ਤਾਈ ਤੂੰ ਆ ਕੀ ਮਾਂਜ ਲਈ। ਤੈਨੂੰ 1 ਤੋਂ 50 ਹੀ ਕਿਹਾ ਵੀ ਹੁਣ ਤੇਰੀ ਨੂੰਹ ਆ ਗਈ, ਇਹ ਨਾ ਬਣਾ ਕੇ ਰੱਖ, ਤੂੰ ਕੀ ਕਰਨਾ ਬਾਹਰਲੀਆਂ ਕੁੜੀਆਂ ਬੁੜੀਆਂ ਤੋਂ? ਬੇ ਪੁੱਤ ਨੂੰ ਤਾਂ ਮੇਰੀ ਨੂੰਹ ਹੀ ਰਹੂਗੀ, ਦੱਸ ਮੈਂ ਬਣਾਉਣ ਨੂੰ ਇਹਨੂੰ ਕੀ ਕਹਿੰਦੀ ਆ, ਮੈਂ ਤਾਂ ਬਣਾ ਕੇ ਹੀ ਰੱਖੂੰਗੀ। ਅੱਜ ਇਹ ਬਿਮਾਰ ਸੀ, ਇਹਨੂੰ ਬਿਮਾਰ ਪਈ ਨੂੰ ਛੱਡ ਗਈ, ਜੇ ਕੋਈ ਜ਼ਿਆਦਾ ਹੋਇਆ ਨਾ ਮੈਂ ਨਾ ਘਰੇ ਆਉਂਦਾ ਫੇਰ। ਮੇਰਾ ਕੀ ਹੈ, ਮੈਂ ਤਾਂ ਫਿਰ ਵੀ ਬਗਾਨੀ ਆ, ਤੁਸੀਂ ਆਪਦਾ ਸਹੀ ਰੱਖੋ ਬਈ। ਉਹ ਪੁੱਤ ਇਹੋ ਜਿਹੀਆਂ ਗੱਲਾਂ ਨਹੀਂ ਕਰਦੇ ਹੁੰਦੇ, ਤੂੰ ਤਾਂ ਮੇਰੀ ਧੀਆਂ ਤੋਂ ਵੀ ਵੱਧ ਪਿਆਰੀ ਆ ਮੈਨੂੰ। ਤੈਨੂੰ ਇੰਨਾ ਪਤਾ ਵਾ ਇਹਨੂੰ ਕਿੰਨਾ ਬੁਖਾਰ ਚੜਿਆ ਪਿਆ ਸੀ, ਜੇ ਮੈਂ ਨਾ ਘਰੇ ਆਉਂਦਾ ਨਾ ਦਵਾਈ ਦਿੰਦਾ ਫੇਰ ਦੱਸ, ਉੱਤੋਂ ਰੋਟੀ ਨਹੀਂ ਬਣੀ ਸੀ, ਮੈਂ ਕਿਹਨੂੰ ਕਹਿੰਦਾ ਰੋਟੀ ਕਰ, ਰੋਟੀ ਵੀ ਆਪ ਬਣਾ ਕੇ ਖਾਧੀ ਆ ਇਹ ਨਾਲ। ਨਾ ਇਹਨੇ ਤੈਨੂੰ ਰੋਟੀ ਵੀ ਨਹੀਂ ਪਕਾ ਕੇ ਦਿੱਤੀ, ਇੰਨਾ ਸਿਰ ਵੀ ਨਹੀਂ ਚੜਾਈ ਦਾ ਹੁੰਦਾ, ਨਾਲੇ ਸਿਰ ਹੀ ਦੁਖੇ ਦਾ ਸੀ ਇਹਦਾ,
ਨਾਲੇ ਰੋਟੀ ਮੈਂ ਹੀ ਬਣਾ ਕੇ ਦਿੱਤੀ ਹੈ ਠੀਕ ਹੈ ਨਾ ਇਹਨਾਂ ਨੇ ਸਿਰਫ ਪਾ ਕੇ ਖਾਧੀ ਹੈ ਰੋਟੀ ਇਹਨਾਂ ਨੇ ਆਪਦੇ ਹੱਥਾਂ ਨਾਲ ਤੋੜ ਕੇ ਪੇੜੇ ਨਹੀਂ ਕੀਤੇ ਹੈਗੇ ਹਾਲ ਚਾਲ ਤਾਂ ਕੀ ਪੁੱਛਣਾ ਸੀ ਬੰਦੇ ਦਾ ਹਲੇ ਕਹਿੰਦੇ ਸਿਰ ਦੇ ਚਮੜਾ ਰੱਖੀ ਹੈ ਭਾਈ ਮੇਰਾ ਦਿਮਾਗ ਨਾ ਖਾ ਬਾਰਾ ਮੈਂ ਤਾਂ ਆਪ ਥੱਕੀ ਅੱਕੀ ਆਈ ਹਾਂਗੀ ਐਂ ਨਹੀਂ ਦੇਖਦੀ ਉਹ ਧੁੱਪਚੋਂ ਆਈ ਹੈਗੀ ਪਾਣੀ ਤਾਂ ਸਾਨੂੰ ਗਲਾਸ ਕੀ ਲਿਆ ਕੇ ਦੇਣਾ ਸੀਗਾ ਹੋਰ ਹੀ ਬੋਲਣ ਲੱਗ ਗਏ ਉਹ ਬੇਬੇ ਥੱਕੀ ਅੱਕੀ ਨੂੰ ਤੂੰ ਕਿਹੜਾ ਕੋਈ ਕਸੀਦਾ ਕੱਢ ਕੇ ਆਈ ਹੈ ਆ ਪਿੰਡ ਗਾ ਕੇ ਆਈ ਹੈ ਜਾਂ ਪੈ ਜਾ ਕੇ ਅੰਦਰ ਅੱਛਾ ਇਹ ਕਸੀਦਾ ਕੱਢਦੀ ਆ ਬੋਲੀ ਜਾਂਦਾ ਤੂੰ ਮੰਮੀ ਕਾਹਨੂੰ ਬੋਲੀ ਇਹਨੇ ਬਿਨਾਂ ਗੱਲ ਤੋਂ ਉਹਨੇ ਗੁਆਂਢਣ ਨੇ ਲੁੱਤੀ ਲਾਤੀ ਹੋਊਗੀ ਕੋਈ ਆਹੋ ਆਹੋ ਮੈਥੋਂ ਭਾਲਦੀ ਆ ਕੰਮ ਤੂੰ ਵੀ ਮੇਰੀ ਸੱਸ ਕੰਮ ਕਰੇ ਬਹਾਨਾ ਕਰਕੇ ਪੈ ਜਾਂਦੀ ਹੈਗੀ ਜਾਣਦੀ ਮੈਂ ਤੇਰੇ ਚਲਿੱਤਰਾਂ ਨੂੰ ਆਹ ਦੇਖ ਲਓ ਆ ਗਈ ਨਾ ਅਸਲੀਅਤ ਮੂੰਹ ਤੇ ਯਾ ਚੱਲ ਲਾ ਪੇ ਬਾਈ ਮੇਰੇ ਤਾਂ ਬਹਾਨੇ ਹੀ ਠੀਕ ਨੇ ਮੈਂ ਤਾਂ ਜਿੰਨਾ ਜਿਹਦਾ ਕਰ ਲਾ ਨਾ ਮੈਂ ਤਾਂ ਉਨੇ ਹੀ ਬੁਰੀ ਵੱਜਦੀ ਆ ਪਤਾ ਨਹੀਂ ਕਾਹਤੋਂ ਯਾਰ ਤੂੰ ਧਿਆਨ ਰੱਖਿਆ ਕਰ ਇਹਦਾ ਉਹਨੂੰ ਆਉਣ ਨਹੀਂ ਆਉਂਦਿਆ ਕਰ ਘਰੇ ਲੋਕ ਲਾ ਲਿਆ ਕਰ ਕੰਮ ਕਰ ਨਵੇੜ ਕੇ ਸਾਰੇ ਮੈਂ ਕਿੱਥੇ ਆਉਣ ਦਿੰਨੀ ਆ ਮੰਮੀ ਆਪ ਬੁਲਾ ਕੇ ਲੈ ਕੇ ਆਉਂਦੇ ਨੇ ਉਹਨੂੰ ਲਿਆਉਂਦੇ ਆ ਬੁਲਾ ਕੇ ਨਹੀਂ ਲੜਪੋ ਹੁਣ ਆ ਤਾਈ ਨਾ ਜੰਮੀ ਡਰਪੋਕ ਹੈਗੀ ਤੇ ਕਿੰਨੀ ਹੌਲੀ ਹੌਲੀ ਬੋਲੀ ਜਾਂਦੀ ਹੈ ਨਹੀਂ ਤੂੰ ਦੇ ਦੇ ਤੂੰ ਫੋਨ ਫੜ ਲੈ ਗੁੱਤ ਕੱਤ ਉਹਦੀ ਨਾ ਗੱਲ ਜੀ ਨਹੀਂ ਬਣੀ ਜਿਹੜਾ ਕੁਛ ਮੈਂ ਚਾਹੁੰਦੀ ਸੀ ਉਹ ਤਾਂ ਹੋਇਆ ਨਹੀਂ ਭਾਂਬੜ ਤਾਂ ਮੱਚਿਆ ਹੀ ਨਹੀਂ ਹੋਰ ਕੁਛ ਕਰਨਾ ਪਊਗਾ ਐ ਨਹੀਂ ਪੈਂਦੀ ਲੜਾਈ ਚੱਲ ਸਬਜ਼ੀ ਕੱਟਦਾ ਸਬਜ਼ੀ ਦਾ ਨਹੀਂ ਤਾਈ ਕਿਵੇਂ ਗੋਭੀ ਨਾਲ ਮੱਥਾ ਮਾਰੀ ਜਾਂਦੀ ਹੈ ਗੋਭੀ ਫਿਰ ਹੱਥ ਨੇ ਖਾਵਾਂਗੇ ਭਾਈ ਸਬਜ਼ੀ ਤਾਂ ਲੋੜ ਹੀ ਲੋੜ ਆ ਤੈਨੂੰ ਪਤਾ ਹੀ ਆ ਸਬਜ਼ੀ ਬਿਨਾਂ ਕਿ ਸਰਦਾ ਕਿਤੇ ਨਹੀਂ ਤੇਰੀ ਨੂੰਹ ਕਿੱਥੇ ਹੈ ਉਹ ਪਈ ਆ ਕਹਿੰਦੀ ਮੈਨੂੰ ਬੁਖਾਰ ਜੇ ਦੀ ਸ਼ਿਕਾਇਤ ਹੋਈ ਪਈ ਅੱਜ ਤਾਂ ਉਹ ਹਜੇ ਤੱਕ ਸਿਰ ਨਹੀਂ ਹਟਿਆ ਹੋਰ ਹਾਏ ਤੜਕੇ ਦਾ ਸਿਰ ਤੈਨੂੰ ਪਤਾ ਹੀ ਹੈਗਾ ਬੁਖਾਰ ਜਿਹਾ ਹੋ ਗਿਆ ਨਾਲ ਉਹਨੂੰ ਸਿਰ ਦੇ ਨਾਲ ਗੋਲੀ ਗੋਲੀ ਦੇਣ ਦੀ ਕੋਈ ਗੋਲੀ ਤਾਂ ਦਿੱਤੀ ਸੀ ਮੁੰਡੇ ਨੇ ਲਿਆ ਕੇ ਮੈਂ ਤਾਂ ਦੇਖ ਉਦੋਂ ਤੜਕੇ ਤੇਰੇ ਨਾਲ ਵਾਗੀ ਫਿਰ ਮੁੰਡਾ ਉਹਨਾਂ ਨੇ ਦੇਤੀ ਸੀ ਗੋਲੀ ਤਾਂ ਨਹੀਂ ਤਾਂ ਮੇਰੀ ਗੱਲ ਸੁਣ ਥੋੜ੍ਹਾ ਮੋਟਾ ਧਿਆਨ ਰੱਖਿਆ ਕਰ ਕੁਛ ਕੰਮ ਕਰਨ ਦੀਆਂ ਮਾਰੀਆਂ ਵੀ ਜਾਣ ਕੇ ਬਹਾਨਾ ਲਾ ਲੈਂਦੀਆਂ ਨਹੀਂ ਮੈਂ ਵੀ ਕਰਦੀ ਹੁੰਦੀ ਸੀ ਮੇਰੇ ਸੱਸ ਨਾਲ ਪਹਿਲਾਂ ਤੈਨੂੰ ਸੱਚ ਦੱਸਾਂ ਅੱਛਾ ਤੂੰ ਵੀ ਇਹੀ ਕਰਦੀ ਸੀ ਹੋਰ ਤਾਈ ਕੁੜੇ ਪ੍ਰੀਤੋ ਕਿਤੇ ਤੇਰੇ ਵਾਲੀ ਗੱਲ ਸੱਚੀ ਨਾ ਹੋਵੇ ਨਹੀਂ ਤਾਂ ਹੀ ਸੱਚੀ ਹੁੰਦੀ ਹੈ ਤਾਂ ਹੀ ਤਾਂ ਤੈਨੂੰ ਕਹਿੰਦੀ ਹਾਂ ਨਹੀਂ ਥੋੜ੍ਹਾ ਮੋਟਾ ਦਬਕਾ ਰੱਖਿਆ ਕਰ ਤਾਂ ਹੀ ਤਾਂ ਤੈਨੂੰ ਮੈਂ ਕਿਹਾ ਸੀ ਸਮਝਾ ਕੇ ਗਈ ਸੀ ਤੂੰ ਕਿਹੜੇ ਮੇਰੀ ਗੱਲ ਗੋਲਦੀ ਆ ਨਹੀਂ ਪੁੱਤ ਦਬਕਾ ਤਾਂ ਮੈਂ ਬਥੇਰਾ ਰੱਖਦੀ ਹਾਂ ਉਹਤੇ ਮੇਰੀ ਵੀ ਚੱਲਦੀ ਆ ਨਾਲੇ ਘਰ ਦੇ ਵਿੱਚ ਉਹਨੂੰ ਤਾਂ ਮੈਂ ਕੀ ਦਬਾਲ ਆ ਅਤੇ ਗੱਲ ਕਰ ਮੈਂ ਕਲੇਸ਼ ਤੋਂ ਡਰਦੀ ਹਾਂ ਵੀ ਕਾਹਨੂੰ ਕਲੇਸ਼ ਦਾ ਕੰਮ ਵਧਾਉਣਾ ਹੈਗਾ ਨਾਲੇ ਹੁਣ ਤੂੰ ਦੱਸ ਕਿਵੇਂ ਆਈ ਸੀ ਕੰਮ ਆਈ ਸੀ ਕੋਈ ਉਹ ਤਾਈ ਮੈਂ ਜਿਹੜੇ ਕੰਮ ਆਈ ਸੀ ਉਹ ਤਾਂ ਮੈਂ ਭੁੱਲ ਗਈ ਨਹੀਂ ਮੈਂ ਤਾਂ ਕਹਿੰਦੀ ਹਾਂ ਉਹ ਬਚਣਾ ਨਹੀਂ ਮਰ ਗਿਆ ਸੀ ਹਾਂ ਆਏ ਉਹਨਾਂ ਦੇ ਬੈਠੇ ਹੀ ਇਹ ਅਗਲੀਆਂ ਕਹਿਣਗੀਆਂ ਵੀ ਕੰਮ ਵੇਲੇ ਤਾਂ ਭੱਜੀਆਂ ਆਉਂਦੀਆਂ ਸੀ ਮੈਂਬਰ ਸੀ ਪਿੰਡ ਦਾ ਅਤੇ ਹੁਣ ਕੋਈ ਬੈਠਣ ਵੀ ਨਹੀਂ ਆਈ ਉਹ ਤਾਂ ਗੱਲ ਸਹੀ ਹੈ ਆਪਾਂ ਕੱਲ੍ਹ ਨੂੰ ਜਾ ਆਵਾਂਗੇ ਹੁਣ ਪਈ ਆ ਮੈਂ ਤਾਂ ਕਿ ਬਸ ਡਰ ਵੀ ਗਈ ਹੁਣ ਤਾਂ ਤੂੰ 2 ਮਿੰਟ ਪਹਿਲਾਂ ਕਹਿੰਦੀ ਤੀ ਮੈਂ ਡਰਦੀ ਨਹੀਂ ਆਏ ਮੈਂ ਕੋਈ ਡਰਦੀ ਨਹੀਂ ਮੇਰਾ ਦਿਲ ਬਥੇਰਾ ਵੱਡਾ ਲੈ ਚੱਲ ਚੰਗਾ ਚੱਲ ਆਪੇ ਕਰ ਲੂਗੀ ਕੰਮ ਆਪੇ ਕਰ ਲੂਗੀ ਆਏ ਮੈਂ ਤੈਨੂੰ ਪਤਾ ਆਂਡ ਗਵਾਂਡ ਵੀ ਜ਼ਰੂਰੀ ਹੁੰਦਾ ਹੈ ਲੈ ਹੋਰ ਲੈ ਇਹੀ ਤਾਂ ਮੈਂ ਡਰਦੀ ਆ ਬਾ ਨਹੀਂ ਤੇਰੇ ਆ ਤਾਂ ਬਾਲੇ ਹੀ ਵਧੀਆ ਕਰਿਆ ਨਹੀਂ ਮੈਂ ਤਾਂ ਉਹੀ ਭੁੱਲ ਜਾਂਦੀ ਜਾਣਾ ਆਉਣਾ ਉਹਨਾਂ ਦੇ ਮੈਂ ਤਾਂ ਯਾਦ ਰੱਖਦੀ ਆ ਸਾਰਾ ਕੁਝ ਕੀ ਹਿਸਾਬ ਕਿਤਾਬ ਕਿੱਥੇ ਜਾਂਦੇ ਮੰਮੀ ਤੁਸੀਂ ਨਹੀਂ ਭਾਈ ਉਹ ਮੈਂਬਰ ਮਰ ਗਿਆ ਘੰਟਾ ਮਿੰਟ ਉਹਨਾਂ ਦੇ ਵੀ ਜਾਣਾ ਹੀ ਆ ਤੈਨੂੰ ਪਤਾ ਹੀ ਆ ਆਪਾਂ ਨੂੰ ਸਰਦਾ ਨਹੀਂ ਹੁੰਦਾ ਹਾਂ ਕੋਈ ਨਾ ਮੰਮੀ ਮੈਂ ਕਿਹੜਾ ਤੁਹਾਨੂੰ ਰੋਕਿਆ ਜਾਣ ਤੋਂ ਤੁਸੀਂ ਨਾ ਸ਼ਾਮ ਨੂੰ ਵਗ ਜਿਓ ਤੇ ਮੈਂ ਤੁਹਾਨੂੰ ਬੰਦ ਗੋਭੀ ਫੜਾਈ ਸੀ ਚੀਰ ਦੀ ਨਹੀਂ ਅੱਗ ਲੱਗੇ ਤੇਰੀ ਗੋਭੀ ਹੁਣ ਮੈਨੂੰ ਪ੍ਰੀਤੋ ਦਾ ਸੀਗਾ ਹੋ ਗਿਆ ਸੀਗਾ ਮੈਨੂੰ ਪ੍ਰੀਤੋ ਨਾਲ ਜਾ ਆਉਣ 10 ਮਿੰਟ ਤੂੰ ਮੇਰੀ ਗੱਲ ਦੇ ਵਿੱਚ ਤੂੰ ਨੋਕਾ ਟੋਕੀ ਨਾ ਕਰਿਆ ਕਰ ਮੰਮੀ ਮੇਰੀ ਗੱਲ ਸੁਣੋ ਇੰਨੀ ਹੱਦ ਨਾ ਕਰਿਆ ਕਰੋ ਤੁਹਾਨੂੰ ਪਤਾ ਹੈ ਆਕਾਸ਼ ਆਉਣ ਸਾਰ ਰੋਟੀ ਭਾਲਦੇ 5 ਵਜੇ ਜੇ ਹੁਣ ਸਬਜ਼ੀ ਰੱਖੂਗੀ ਫੇਰ ਰੋਟੀ ਬਣੂਗੀ ਨਾਲੇ ਮੈਂ ਤਾਂ ਥੱਕ ਗਈ ਆ ਤਾਰ ਤਾਂ ਕੱਪੜਿਆਂ ਦੀ ਭਰੀਏ ਧੋ ਕੇ ਹਲੇ ਮਸ਼ੀਨ 'ਚ ਪਏ ਐ ਲੈਟਰਿੰਗ ਬਾਥਰੂਮ ਹੁਣ ਧੋ ਕੇ ਹਟੀਆਂ ਹਲੇ ਸਵੇਰ ਦੀ ਨਹੀਂ ਨਹੀਂ ਆ ਕੇ ਕਰ ਲਾਂਗੇ ਕੰਮ ਆ ਪ੍ਰੀਤੋ ਆਥਣੇ ਫਿਰ ਤਾਂ ਹੀ ਕੰਮ ਦਾ ਟਾਈਮ ਹੋ ਜਾਂਦਾ ਕਿੱਥੇ ਟਾਈਮ ਮਿਲਦਾ ਆ ਪ੍ਰੀਤੋ ਵਿਚਾਰੀ ਸਾਰਾ ਧੰਦਾ ਕਰਦੀ ਆ ਲਾ ਮੈਂ ਸਨਾ ਪਤਾ ਕਿਵੇਂ ਸਨਾ ਨੇ 8 ਮੈਂ ਸਨੇ ਕੋਈ ਗੱਲ ਨਹੀਂ ਬੱਚੇ ਉਹਨਾਂ ਤਾਂ ਹੋਈ ਨਹੀਂ ਹੈ ਫਿਰ ਮੇਰੇ ਤੋਂ ਨਹੀਂ ਇੰਨਾ ਕੰਮ ਕੱਲੀ ਤੋਂ ਬਣਦਾ ਹੈਗਾ ਫਿਰ ਸਬਜ਼ੀ ਚੀਰਨੀ ਕਿੰਨੀ ਔਖੀ ਗੱਲ ਹੈ ਮੇਰੀ ਗੱਲ ਸੁਣ ਲੈ ਭਾਈ ਮੇਰੇ ਤਾਂ ਨਾ ਉਹ ਕਾਨਾ ਪਿਆ ਹੁੰਦਾ ਅੱਗ ਲਾਉਣਾ ਕਹਿੰਦੇ ਹੁੰਦੇ ਨੇ ਕਾਨਾ ਮੈਂ ਤਾਂ ਨਾਲੇ ਉਹ ਬਣਾ ਆਉਂਗੀ ਹੁਣ ਜਾਣੀ ਆਂਗੀ ਸਬਜ਼ੀ ਤੂੰ ਆਪਦੀ ਆਪ ਕੱਟ ਲੈ ਮੈਨੂੰ ਬੰਨੀ ਨਹੀਂ ਚੱਲੀ ਲੇਟ ਹੋਈ ਜੰਨੇ ਆ ਹੋਰ ਵੀ ਤੂੰ ਕਾਦੇ ਵਾਸਤੇ ਬਿਆਈ ਆਂਗੀ ਲੈ ਦੇਖ ਲੈ ਐ ਹੁਕਮ ਚਲਾਉਂਦੀ ਹੈਗੀ ਮੇਰੇ ਤੇ ਐ ਕਿਵੇਂ ਮੰਗ ਜਾਓਗੇ ਤੁਸੀਂ ਨਾਲੇ ਬਈ ਤੂੰ ਕੌਣ ਹੁੰਨੀ ਐ ਸਾਡੀ ਫੈਮਿਲੀ ਚ ਇੰਟਰਫੇਅਰ ਕਰਨ ਵਾਲੀ ਮੇਰੀ ਮੰਮੀ ਐ ਇਹ ਮੈਂ ਕੁਛ ਮਰਜ਼ੀ ਆਖਾਂ ਇਹਨੂੰ ਲੈ ਦੇਖ ਲੈ ਤਾਈ ਮੈਂ ਤੈਨੂੰ ਇਹੋ ਜਿਹਾ ਕੀ ਮਾੜਾ ਕਹਤਾ ਕਹਿੰਦੀ ਪਰਸਨਲ ਮੈਟਰ ਚ ਬੋਲਦੇ ਹੋ ਨਹੀਂ ਤਾਈ ਤੇਰੇ ਨਾਲ ਤਾਂ ਮੇਰੀ ਕਦੋਂ ਦੀ ਲਿਹਾਜ਼ ਐ ਸ਼ੁਰੂ ਤੋਂ ਵਰਤਦੀ ਆ ਨਹੀਂ ਤੇਰੀ ਨੂੰਹ ਨੂੰ ਤਾਂ ਬੋਲਣ ਦਾ ਨਹੀਂ ਪਤਾ ਤਾਈ ਨਹੀਂ ਮੈਂ ਤਾਂ ਚੰਗੇ ਕੰਮ ਲੈ ਕੇ ਜਾਂਦੀ ਆ ਵਰਤਣਾ ਸਿਖਾਉਣੀ ਆ ਲੋਕਾਂ ਨਾਲ ਤੂੰ ਤਾਂ ਆਪ ਅੰਦਰ ਵੜ ਕੇ ਬੈਠੀ ਨਹੀਂ ਤਾਂ ਪਤਾ ਹੀ ਨਹੀਂ ਲੱਗਦਾ ਕੌਣ ਆਉਂਦਾ ਕੌਣ ਜਾਂਦਾ ਕੌਣ ਮਰਦਾ ਕੌਣ ਜਿਉਂਦਾ ਮੇਰੀ ਗੱਲ ਸੁਣ ਪ੍ਰੀਤ ਆਹੀ ਜੀ ਮਤ ਨਾ ਤੂੰ ਦੇ ਅੱਛਾ ਬਾਹਰਲੇ ਲੋਕਾਂ ਦੀ ਕਦਰ ਕਰੋ ਹੈ ਪਰਿਵਾਰ ਦੇ ਲੋਕ ਭਾਵੇਂ ਭੁੱਖੇ ਮਰੀ ਜਾਣ ਕੋਈ ਚੱਕਰ ਨਹੀਂ
ਨੀ ਭੁੱਖੇ ਮਰਨ ਨੂੰ ਭੈਣੇ ਤੂੰ ਕਾਹਦੇ ਖਤਰੇਗੀ ਕੰਮ ਤਾਂ ਕਰ ਹੀ ਸਕਦੀ ਹੈ ਹੁਣ ਤਾਈ ਤੂੰ ਦੇਖ ਲੈ ਵਿਚਾਰੀ ਤੇ ਗੋਡੇ ਕਿੱਟੇ ਦੁਖਦੇ ਨੇ ਇਹ ਕਿੱਥੇ ਗੋਡੇ ਘਸੀੜਦੀ ਫਿਰੂਗੀ ਅੱਛਾ ਮੈਂ ਕੰਮ ਕਰਦੀ ਨਹੀਂ ਹੈ ਇਹਨੂੰ ਮੇਰਾ ਕੋਈ ਟਿੱਕਾ ਨਹੀਂ ਹੈਗਾ ਚਾਹੇ ਮੈਂ ਮਰ ਜਾ ਇਹ ਤਾਂ ਮੈਨੂੰ ਮਰੀ ਭਾਲਦੀ ਹੈਗੀ ਮੰਮੀ ਮੇਰੀ ਗੱਲ ਸੁਣ ਲਓ ਭਾਵੇਂ ਕੰਮ ਨਾ ਕਰੋ ਪਰ ਘਰੇ ਬੈਠੇ ਰਿਹਾ ਕਰੋ ਠੀਕ ਹੈ ਭਾਈ ਮੈਂ ਤਾਂ ਜਾਣੀ ਤੈਨੂੰ ਤਾਂ ਬਾੜਾ ਬੋਲਦੀ ਹੈ ਖੜ ਜਾ ਪ੍ਰੀਤੋ ਮੈਂ ਨਹੀਂ ਤੈਨੂੰ ਜਾਣ ਦਿੰਦੀ ਨਾ ਮੇਰੀ ਗੱਲ ਸੁਣ ਲੈ ਜਿੰਨਾ ਤੂੰ ਹੁਕਮ ਚਲਾਉਂਦੇ ਨੇ ਮੇਰੇ ਤੇ ਆਈ ਨਹੀਂ ਮੈਂ ਤੇਰਾ ਚੱਲਣ ਦਿੰਦੀ ਚੱਲੂਗੀ ਤਾਂ ਇਸ ਘਰ ਦੇ ਵਿੱਚ ਮੇਰੀ ਆ ਜਾ ਚੱਲੀਏ ਪ੍ਰੀਤੋ ਚੱਲਦਾ ਹੀ ਆ ਹੋਰ ਭੱਕੀ ਜਾਣ ਦੇ ਜਾਓ ਜਾਓ ਵੈਸੇ ਵੀ ਤੁਹਾਡੇ ਹੀ ਹੁਕਮ ਚੱਲਣਾ ਚਾਹੀਦਾ ਮੈਂ ਕੌਣ ਹੁੰਨੀ ਹੁਕਮ ਚਲਾਉਣ ਵਾਲੀ ਇੱਕ ਆ ਗਈ ਫੱਫੇ ਕੁੱਟਣੀ ਲੋਕਾਂ ਦੇ ਘਰੇ ਪਾੜ ਪਵਾਉਂਦੀ ਫਿਰਦੀ ਹੈ ਆਪਦੇ ਘਰ ਵਾਲੇ ਨਾਲ ਨਹੀਂ ਬਣਦੀ ਕਿਸੇ ਪਰਿਵਾਰ ਦੇ ਮੈਂਬਰ ਨਾਲ ਤੇਰੀ ਬਣਦੀ ਵੀ ਹੈ ਆ ਜਾਣਦੇ ਆਕਾਸ਼ ਨੂੰ ਕੋਈ ਨਾ ਹੁਣ ਤੇ ਇੱਕ ਪਾਸਾ ਹੋ ਕੀ ਰਹੂਗਾ ਮੈਂ ਠੇਕਾ ਲਿਆ ਹੋਇਆ ਸਾਰੇ ਕੰਮਾਂ ਦਾ ਵੀ ਬੰਦਾ ਹੈਲਪ ਤਾਂ ਕਰਵਾ ਦੇ ਐਵੇਂ ਥੋੜ੍ਹੀ ਕੰਮ ਚੱਲੂਗਾ ਸਾਰੇ ਕੰਮ ਮੇਰੇ ਸਿਰ ਧੜੇਕ ਤੇ ਲੈ ਹੈਲੋ ਸਤਿ ਸ਼੍ਰੀ ਅਕਾਲ ਮੰਮੀ ਹਾਂ ਠੀਕ ਆ ਵਧੀਆ ਠੀਕ ਨੇ ਕੀ ਦੱਸਾਂ ਮੰਮੀ ਮੈਂ ਰੋਜ਼ ਦਾ ਕੰਜਰ ਕਲੇਸ਼ ਹੋਇਆ ਪਿਆ ਇੱਥੇ ਤਾਂ ਕੀ ਹੋਣਾ ਸੀਗਾ ਅੱਧ ਵਿਚਾਲੇ ਕੰਮ ਛੱਡ ਕੇ ਰੋਜ਼ ਨਿਕਲ ਜਾਂਦੀ ਹੈ ਬਾਹਰ ਇੱਕ ਗਵਾਂਢਣ ਹੈਗੀ ਹੈ ਸਾਡੀ ਪ੍ਰੀਤੋ ਕੀ ਪਤਾ ਕਿੱਥੇ ਜਾਂਦੀਆਂ ਨੇ ਸਵੇਰੇ ਸੂਟ ਦਾ ਬਹਾਨਾ ਲਾ ਕੇ ਬਾਗੀਆਂ ਸੇਲ ਲੱਗ ਰਹੀ ਹੈ ਫਲਾਣੇ ਦੇ ਘਰੇ ਆ ਹੁਣ ਕਹਿੰਦੇ ਕਿਸੇ ਦਾ ਬੁੜਾ ਬਾੜਾ ਮਰ ਗਿਆ ਉੱਥੇ ਬਾਗੀਆਂ ਮੰਮੀ ਜਾਣਾ ਤਾਂ ਜ਼ਰੂਰੀ ਹੈ ਮੈਨੂੰ ਵੀ ਪਤਾ ਪਰ ਬੰਦਾ ਘਰ ਦੇ ਕੰਮ ਤਾਂ ਕਰਵਾ ਦੇ ਨਾਲ ਮੰਮੀ ਤੂੰ ਵੀ ਕਮਾਲ ਹੀ ਕਰਦੀ ਹੈ ਜਮਾਂ ਚੱਲ ਚੰਗਾ ਮੰਮੀ ਤੇਰੇ ਲਈ ਤਾਂ ਗੱਲ ਕਰਨ ਦਾ ਫਾਇਦਾ ਹੀ ਨਹੀਂ ਹੈਗਾ ਕੋਈ ਤੂੰ ਮੇਰੀ ਜਗ੍ਹਾ ਤੇ ਹੁੰਦੀ ਨਾ ਤੈਨੂੰ ਫੇਰ ਪਤਾ ਲੱਗਦਾ ਮੈਂ ਕਿਸੇ ਨਾਲ ਨਹੀਂ ਲੜਦੀ ਹੈਗੀ ਮੰਮੀ ਆਹੋ ਸਵੇਰੇ ਮੈਂ ਮੰਜੇ 'ਚ ਪਈ ਸੀ ਬੁਖਾਰ ਪਤਾ ਮੈਨੂੰ ਕਿੰਨਾ ਹੋਇਆ 104 ਹੋਇਆ ਸੀਗਾ ਬੁਖਾਰ ਮੈਨੂੰ ਠੀਕ ਹਾਂ ਓਕੇ ਚੰਗਾ ਹੁਣ ਤਾਂ ਆਪਦੀ ਮਾਂ ਵੀ ਨਹੀਂ ਯਕੀਨ ਮੰਨਦੀ ਹੈਗੀ ਵੈਸੇ ਮੇਰਾ ਵੀ ਨਾ ਬੋਲਣ ਦਾ ਕੋਈ ਫਾਇਦਾ ਹੈ ਨਹੀਂ ਓਹੋ ਕਿੰਨਾ ਦੇ ਘਰੇ ਜਾਵਾਂ ਹੁਣ ਆਉਂਦੀਆਂ ਨਹੀਂ ਛੇੜਦੀਆਂ ਨਹੀਂ ਭੈਣੇ ਕਿੱਥੇ ਚੱਲੀ ਨਹੀਂ ਤੇ ਮੈਂ ਤਾਂ ਐਂ ਪੁੱਛਦੀ ਸੀ ਤੇਰੀ ਸੱਸ ਕਿਵੇਂ ਠੀਕ ਹੈ ਹੁਣ ਤਾਂ ਨਹੀਂ ਲੜਦੀ ਲੁੜਦੀ ਨਹੀਂ ਮੇਰੀ ਸੱਸ ਤੋਂ ਤੈਂ ਕੀ ਲੈਣਾ ਤੂੰ ਆਪਦੀ ਸੋਟੀ ਫੇਰ ਮੰਜੀ ਥੱਲੇ ਨਹੀਂ ਮੈਂ ਤੈਨੂੰ ਇਹੋ ਜਿਹਾ ਕੀ ਕਹਿਤਾ ਕਿਵੇਂ ਬੋਲਦੀ ਐ ਨਹੀਂ ਮੈਂ ਕਾਹਦੀ ਸੋਟੀ ਫੇਰ ਨਹੀਂ ਹੈਗਾ ਸਾਰਾ ਦਿਨ ਦਾਰੂ ਪੀ ਕੇ ਤੇ ਰਗ ਰ ਖੱਦੂ ਖਾਲਾ ਰਹਿੰਦਾ ਹੈਗਾ ਨਹੀਂ ਆਪਦੇ ਪੈਸਿਆਂ ਤੇ ਦਾਰੂ ਪੀਂਦਾ ਤੁਹਾਡੇ ਪੈਸਿਆਂ ਦਾ ਜਲੂਸ ਤਾਂ ਤੁਹਾਡਾ ਨਾ ਤਾਂ ਕਾਲਜ ਮੱਚਦਾ ਹੈ ਤੁਹਾਡੇ ਵੀ ਜਲੂਸ ਨਿਕਲਦੇ ਤੂੰ ਸਾਡਾ ਕਿਉਂ ਸਵਾਦ ਲੈਣੀ ਐ ਨਹੀਂ ਮੈਂ ਤਾਂ ਕੋਈ ਸਵਾਦ ਨਹੀਂ ਲੈਂਦੀ ਮੈਂ ਤਾਂ ਉਸੇ ਤੇ ਸਵਾ ਗੱਲ ਪੁੱਛੀਦੀ ਤੂੰ ਤਾਂ ਗਾਲੇ ਪੈ ਗਈ ਮੇਰੀ ਤੂੰ ਤੇ ਸਵਾ ਨਹੀਂ ਮੇਰੀ ਗੱਲ ਸੁਣ ਚੱਕ ਕੇ ਆਪਦੀ ਕੁੜੀ ਨੂੰ ਤਰਪੈਣੀ ਐ ਤਾਂ ਕਿਹਦੇ ਘਰੇ ਬਹਿ ਗਈ ਕਦੇ ਕਿਹਦੇ ਘਰੇ ਬਹਿ ਗਈ ਅਸੀਂ ਤਾਂ ਸਾਰਾ ਪਤਾ ਮੈਨੂੰ ਚੂਲੀਆਂ ਕਰਦੀ ਫਿਰਦੀ ਐ ਤੂੰ ਸੌ ਕੰਮ ਜਾਣੀ ਆ ਪੁੱਛਦੀ ਐ ਤੂੰ ਐ ਛੇੜਦੀ ਦਾ ਤੂੰ ਐ ਜਾਣ ਕੇ ਜ਼ਖਮਾਂ ਤੇ ਲੂਣ ਭੁੱਕਦੀ ਐ ਤੈਂ ਮੇਥੋਂ ਕੀੜੋ ਕੇ ਲੈਣੇ ਨੇ ਤੂੰ ਆਪਦੇ ਘਰੇ ਲੈ ਤਾਂ ਤੇਥੋਂ ਕੀੜੋ ਕੇ ਲੈਣੇ ਮੈਂ ਤੂੰ ਇਨਾ ਗੁੱਤਨੀ ਪਟਾਲੀ ਵਗ ਜਾ ਰੋਤਨੀ ਤਾਂ ਤੇਰੀ ਵੀ ਬਾਰ ਬਾਰ ਕਰ ਦੂੰਗੀ ਐਵੇਂ ਕਿ ਮੈਂ ਹੱਥ ਲਾ ਦੇਗੀ ਤੂੰ ਕਹਾਂ ਕਹਾਂ ਡੰਡੇ ਖਾਨੀਆਂ ਨੂੰ ਤੇਰੇ ਵਰਗੀ ਨਗਰੀ ਦਾ ਮੂੰਹ ਨਾ ਮੂਲਾ ਮਾ ਸਹੀ ਹੈ ਵੱਡਾ ਆਈ ਹੈ ਖੜੀ ਹੋਈ ਕੁੱਤੀ ਮਾਰਦੀ ਐ ਗੱਲਾਂ ਦੇਖ ਲੈ ਬੇਬੇ ਆ ਤੀਜਾ ਗੀਲਾ ਹੋ ਗਿਆ ਹੁਣ ਮੈਂ ਕਿੰਨਾ ਕੁ ਚਿਰ ਤੁਹਾਡਾ ਕੰਮ ਸੁਲਝਾਈ ਜਾਊਂਗਾ ਆ ਕੇ ਕਿੰਨਾ ਕੁ ਚਿਰ ਸੁਣੀ ਜਾਊਂਗਾ ਮਾੜਾ ਮੋਟਾ ਹੁਣ ਤੂੰ ਵੱਡੀ ਐ ਘਰ 'ਚ ਮਾੜਾ ਮੋਟਾ ਧਿਆਨ ਦੇ ਕਿਉਂ ਬਿਨਾਂ ਧਿਆਨ ਤੂੰ ਰਹਿੰਦੀ ਆ ਮੈਂ ਕਹਿੰਦਾ ਤੀਜਾ ਹੀਲਾ ਹੋ ਗਿਆ ਫਿਰ ਕੀ ਲੋੜ ਆ ਗਈ ਜੇ ਮੈਂ ਮਾੜਾ ਮੋਟਾ ਦੇ ਨਾ ਵਗ ਜਾਂਦੀ ਆ ਧਿਆਨ ਤਾਂ ਫੇਰ ਦੇਊਗੀ ਬੇਬੇ 'ਚ ਘਰੇ ਰਹੂਗੀ ਐਂ ਥੋੜ੍ਹੀ ਹੁੰਦਾ ਬੇਬੇ ਜਦੋਂ ਉਹ ਆ ਜਾਂਦੀ ਹੈ ਮੂੰਹ ਚੱਕ ਕੇ ਵਗ ਜਾਂਦੀ ਆ ਜਦੋਂ ਆ ਜਾਂਦੀ ਹੈ ਮੂੰਹ ਚੱਕ ਕੇ ਜਾ ਵਗ ਜਾਂਦੀ ਆ ਐਂ ਥੋੜ੍ਹੀ ਹੁੰਦਾ ਬੇ ਮੇਰੀ ਗੱਲ ਸੁਣ ਅੱਜ ਕੱਲ੍ਹ ਤਾਂ ਕੋਈ ਗਵਾਂਢ ਦੇ ਵਿੱਚੋਂ ਕਿਸੇ ਨੂੰ ਬੋਲ ਵੀ ਨਹੀਂ ਮਾਰ ਕੇ ਲੈ ਕੇ ਜਾਂਦੀ ਉਹ ਇੰਨਾ ਸ਼ੁਕਰ ਵਿਚਾਰੀ ਮੈਨੂੰ ਸੱਦ ਕੇ ਤਾਂ ਲੈਂਦੇ ਕੋਈ ਕੰਮ ਧੰਦਾ ਬੇਲੀ ਆ ਫਿਰ ਮੰਮੀ ਸਾਰਾ ਦਿਨ ਥੋੜ੍ਹੀ ਹੁੰਦਾ ਵੀ ਬੰਦਾ ਘਰੋਂ ਬਾਹਰ ਨਿਕਲੇ ਰਹੇ ਲੈ ਐਂ ਫਿਰ ਜਾਣਾ ਵੀ ਪੈਂਦਾ ਭਾਈ ਤੁਸੀਂ ਮੈਨੂੰ ਕਿੱਥੇ ਕਿੱਥੇ ਰੋਕੋਗੇ ਬੂਹ ਮੈਂ ਮਰ ਜਾ ਤੀਜਾ ਗੇੜਾ ਇਹਦਾ ਅੱਜ ਇਹ ਨਹੀਂ ਮਰਦੀ ਬੜੀ ਲੰਬੀ ਸਤਿ ਸ਼੍ਰੀ ਅਕਾਲ ਬਾਈ ਸਤਿ ਸ਼੍ਰੀ ਅਕਾਲ ਕਿਵੇਂ ਇਕੱਠੇ ਜਿਵੇਂ ਬੈਠੇ ਹੋ ਕਿਉਂ ਜਰੇ ਨਹੀਂ ਆਂਦੇ ਲੈ ਵੀ ਭਾਈ ਤੂੰ ਤਾਂ ਕਮਾਲ ਹੀ ਕਰਦਾ ਮੈਂ ਤਾਂ ਸੁਤੇ ਸਵਾ ਪੁੱਛੇ ਵੀ ਖੈਰ ਸੁੱਕ ਵੀ ਆ ਨਾਲੇ ਮੈਂ ਤੁਹਾਡਾ ਮਾੜਾ ਕਿਉਂ ਸੋਚੂਗੀ ਮੈਂ ਤਾਂ ਤੁਹਾਡੀ ਆਪਣੀ ਆ ਆਹੋ ਪਤਾ ਹੀ ਆ ਕਿੰਨੀ ਕਿ ਤੂੰ ਆਪਣੀ ਆ ਨਾਲੇ ਮੇਰੀ ਗੱਲ ਸੁਣ ਲੈ ਜਦੋਂ ਕਿਤੇ ਜਾਣਾ ਹੁੰਦਾ ਨਾ ਬੇਬੇ ਨੂੰ ਨਾਲ ਲਿਜਾਇਆ ਕਰ ਕੱਲੀ ਜਾਵੜਿਆ ਕਰ ਚੁੱਪ ਕਰ ਜਾ ਚੁੱਪ ਤੋਂ ਐਂ ਨਹੀਂ ਬੋਲੀਦਾ ਹੁੰਦਾ ਘਰੇ ਆਏ ਬੰਦੇ ਨੂੰ ਤਾਈ ਮੈਂ ਤੈਨੂੰ ਖਿੱਚ ਕੇ ਲੈ ਕੇ ਜਾਨੀ ਆ ਜੇ ਤਾਈ ਦਾ ਮੇਰੇ ਨਾਲ ਪਿਆਰ ਹੈ ਤਾਂ ਜਾਂਦੀ ਆ ਹੋਰ ਕਿਸੇ ਨਾਲ ਕਿਉਂ ਨਹੀਂ ਜਾਂਦੀ ਤਾਈ ਚੱਲ ਵਧੀਆ ਤੂੰ ਆ ਗਈ ਰੋਟੀਆਂ ਪਕਾਈ ਫਿਰ ਭੈਣੇ ਤੜਕੀ ਰੋਟੀਆਂ ਪਕਾ ਲੂੰਗੀ 5 ਵਜ ਰਹੇ ਨੇ ਹਲੇ ਤੜਕੀ ਆ ਹਨਾ ਤੇਰੇ ਭਾਈ ਤਾਂ ਪਰ ਤੜਕੀ ਹੈ ਜੇ ਘਰੇ ਖੜੇਗੀ ਫਿਰ ਤਾਂ ਟਾਈਮ ਦਾ ਪਤਾ ਲੱਗੇ ਆਪ ਤਾਂ ਸਾਡੇ ਦਾ ਭਾਈ ਟਾਈਮ ਨਾਲ ਰੋਟੀ ਨਹੀਂ ਖਾਂਦੇ ਲੇਟ ਖਾਂਦੇ ਨੇ ਸਾਡੇ ਤਾਂ ਹੋ ਤਾਂ ਪਤਾ ਹੀ ਹੈ ਵੈਸੇ ਤੇਰੇ ਵਰਗੀ ਨੂੰ ਮੌਜ ਤਾਂ ਭੈਣੇ ਬਥੇਰੀ ਹੈ ਘਰੇ ਰੋਟੀ ਪਾਣੀ ਨਹੀਂ ਕਰਨਾ ਪੈਂਦਾ ਗਵਾਂਢੀਆਂ ਦੇ ਜਾ ਕੇ ਸਰ ਜਾਂਦਾ ਮੈਨੂੰ ਤਾਂ ਭੈਣੇ ਕੋਈ ਨਹੀਂ ਆਦਤ ਹੈਗੀ ਵੀ ਕਿਸੇ ਦੇ ਘਰੇ ਜਾ ਕੇ ਰੋਟੀਆਂ ਪਾੜਾ
ਤੁਹਾਨੂੰ ਚੱਲ ਪੁੱਤ ਕੋਈ ਨਾ ਤੂੰ ਗੁੱਸਾ ਨਾ ਕਰ ਇਹ ਤਾਂ ਐਂ ਬੋਲੀ ਜਾਣਗੇ ਇਹਨਾਂ ਦਾ ਕੀ ਹੈਗਾ ਇਹ ਤਾਂ ਤੇਰੇ ਤੇ ਪੁੱਤ ਉਹੀ ਨਹੀਂ ਰਾਜੀ ਹੈਗੇ ਉਹ ਤਾਂ ਹੀ ਮੈਨੂੰ ਪਤਾ ਹਾਂ ਮੱਚੀ ਜਾਣਗੇ ਉਹੀ ਨਾ ਮੱਚਿਆ ਕਰੋ ਗਮਾਨ 'ਚ ਵਰਤਣਾ ਵੀ ਸਿੱਖ ਲਿਆ ਕਰੋ ਜਿੰਨਾ ਚਿਰ ਮੈਂ ਬੈਠੀ ਹਾਂ ਉਨਾ ਚਿਰ ਤਾਂ ਭਾਈ ਇਹ ਆਊਗੀ ਜਦੋਂ ਭਾਈ ਮੈਂ ਮਰ ਮੁੱਕ ਗਈ ਉਦੋਂ ਤੁਸੀਂ ਨਾ ਵਰਤਿਓ ਆਹੋ ਨਾ ਵਰਤਿਓ ਮੇਰੀ ਗੱਲ ਸੁਣ ਲੈ ਇੱਕ ਠੀਕ ਹੈ ਸਾਡੇ ਘਰੇ ਆਉਣ ਦੀ ਲੋੜ ਨਹੀਂ ਕਿਤੇ ਇਦੋਂ ਬਾਅਦ ਮੈਂ ਸਰਪੰਚ ਨੂੰ ਤਲਾਹ ਕਰਦਾ ਜਾ ਕੇ ਸਹੀ ਗੱਲ ਰਾਵਾ ਮੇਰੀ ਗੱਲ ਸੁਣ ਲੈ ਮੈਨੂੰ ਤਾਂ ਤੇਰੀ ਗੱਲ ਤੂੰ ਉਦਾਂ ਪਹਿਲੀ ਪਤਾ ਸੀ ਵੀ ਵਿਆਹ ਕਰਕੇ ਕਰਾ ਕੇ ਬਦਲ ਜਾਏਗਾ ਮੈਂ ਤਾਂ ਤਾਈ ਦੇ ਮੂੰਹ ਨੂੰ ਆਉਂਦੀ ਆ ਤੇ ਜਦੋਂ ਤੱਕ ਮੈਨੂੰ ਤਾਈ ਕਹੂਗੀ ਨਾ ਮੈਂ ਤਾਂ ਆਉਂਗੀ ਮੈਂ ਤਾਂ ਨਹੀਂ ਹੜਦੀ ਤੂੰ ਚੁੱਪ ਕਰਕੇ ਘਰੇ ਵਗ ਜਾ ਗੁੱਤਨੀ ਨੂੰ ਗੇੜਾ ਨਾ ਦਵਾ ਲਈ ਇਹ ਗੁੱਤਨੀ ਨੂੰ ਗੇੜਾ ਤੂੰ ਨਾ ਦਵਾ ਲਈ ਬੜਾ ਬੋਲਦੀ ਐ ਦੇਖ ਲੈ ਨਹੀਂ ਤਾਈ ਕਿਵੇਂ ਚਵਰ ਬੋਲਦੀ ਐ ਤੂੰ ਕਿਉਂ ਐਵੇਂ ਜ਼ਮੀਨ ਹੀ ਕੀ ਪਤਾ ਹੈਗਾ ਸਾਡੇ ਘਰ ਲੜਾਈਆਂ ਪਾਉਣੀ ਐ ਨਹੀਂ ਮੈਂ ਤੇਰੇ ਘਰੇ ਕੀ ਲੜਾਈ ਪਾਉਤੀ ਜੇ ਤੂੰ ਸਾਰੇ ਕੰਮ ਚੱਜ ਦੇ ਕਰਦੀ ਹੋਵੇਂ ਕੋਈ ਲੜਾਈ ਨਾ ਪਵੇ ਮੈਨੂੰ ਤਾਂ ਕੋਈ ਕੰਮ ਨਹੀਂ ਆਉਂਦਾ ਤੂੰ ਆਪਣੇ ਘਰੇ ਵਗ ਜਾ ਨਹੀਂ ਜਾਂਦੀ ਮੈਂ ਤਾਈ ਦੇ ਘਰੇ ਬੈਠੀ ਹਾਂ ਮੈਂ ਮੇਰੀ ਗੱਲ ਸੁਣ ਲੈ ਬੇਬੇ ਜੇ ਤੈਨੂੰ ਪਤਾ ਇਹਦੇ ਕਰਕੇ ਕਲੇਸ਼ ਪੈਂਦਾ ਕਿਉਂ ਘਰੇ ਵਾਰਦੀ ਨੂੰ ਮੰਮੀ ਨੂੰ ਨਾਲੇ ਵਗ ਕਰੋ ਨਾ ਤਾਈ ਮੈਂ ਕੀ ਕਲੇਸ਼ ਪਾਦਾ ਤੁਹਾਡੇ ਘਰੇ ਦੱਸੀ ਮੈਨੂੰ ਉਹੀ ਨਹੀਂ ਪੁੱਠਾ ਬੋਲਦੇ ਹੁੰਦੇ ਮੜਾ ਮੋਟਾ ਵੱਡੇ ਦੀ ਅੱਧਪੱਤ ਕਰੀ ਦੀ ਤੁਹਾਡੇ ਘਰੋਂ ਮੈਂ ਕੁਝ ਚੱਕ ਕੇ ਲੈ ਕੇ ਆਂਦੀ ਨੰਗਾ ਦੇ ਜਾਨੀ ਹੈ ਕਿ ਨਾ ਤੂੰ ਜਾਨੀ ਹੈ ਕਿ ਨਾ ਬਸ ਕਰ ਜੋ ਮੈਂ ਨਹੀਂ ਜਾਂਦਾ ਦੱਸਦੀ ਨਾਲੇ ਘਰੇ ਆਉਂਦੀ ਹੈ ਕੀ ਲੈਣ ਆਉਣੀ ਹੈ ਫਿਰ ਸਾਡੇ ਘਰੇ ਮੈਂ ਤਾਂ ਤਾਈ ਕੋਲ ਹੀ ਆਉਣੀ ਆ ਚੱਲ ਨਹੀਂ ਤੂੰ ਪਰਾਂ ਹਟ ਨਹੀਂ ਤੂੰ ਜਾਣੀ ਹੈ ਨਾ ਮੇਰੀ ਸੁਣ ਲੈ ਹੱਥ ਨਹੀਂ ਲਾਈਦਾ ਹੁੰਦਾ ਨਿਚਲੀ ਬਾਹ ਜਾ ਤੂੰ ਭਾਈ ਮੈਂ ਤਾਂ ਤੇਰੇ ਮੂੰਹ 'ਚ ਚੁੱਪ ਬੈਠੀ ਆ ਹੁਣ ਨੂੰ ਤਾਂ ਇਹ ਜਿੰਨੇ ਮੈਂ ਵਿੱਚੋਂ ਦੀ ਲੰਘ ਜਾ ਪਾੜ ਕੇ ਅੱਛਾ ਬੰਦਾ ਪਾੜ ਕੇ ਵਿੱਚ ਦੀ ਲੰਘ ਜਾਨੀ ਹੈ ਨਹੀਂ ਤੂੰ ਤਾਂ ਬੰਦੇ ਮਾਰਦੀ ਵੀ ਨਹੀਂ ਮੈਂ ਤਾਂ ਬੰਦੇ ਨੂੰ ਮਾਰ ਕੇ ਨਾ ਐਨੀ ਬਤਾ ਖਾਏ ਜਾਵਾਂ ਨਹੀਂ ਆਹੋ ਉਹ ਤਾਂ ਲੱਗਦੀ ਹੈ ਤੂੰ ਬੰਦੇ ਖਾਣੀ ਦੇਖਣ ਨੂੰ ਖਾ ਖਾ ਕੇ ਗੋਗੜ ਵਰਗੀ ਹੋਈ ਪਈ ਹੈ ਨਹੀਂ ਹੋਰ ਕੰਮ ਵੀ ਹੈ ਤੈਨੂੰ ਤੂੰ ਨਾ ਮੇਰੇ ਨਾਲ ਬੜੀ ਬਕਵਾਸ ਨਾ ਮਾਰ ਚੁੱਪ ਕਰਾ ਲੋ ਇਹਨੂੰ ਜੀ ਮੇਰੀ ਗੱਲ ਸੁਣ ਲੈ ਜਾਨੀ ਆ ਕੇ ਲਾਵਾ ਗੁੱਤਨੀ 'ਚ ਬੇ ਜਿੱਥੇ ਖੜੇ ਨੇ ਉੱਥੇ ਮਾਰ ਕੇ ਦੱਬ ਦੂੰ ਚੁੱਪ ਕਰਕੇ ਬਹਿ ਜਾ ਬੈਠੀ ਹੁੰਦਾ ਨਾਲੇ ਤੈਨੂੰ ਪਤਾ ਹੈ ਬੁੜੀ ਦੇ ਹੱਥ ਚੱਕ ਕੇ ਤਾਂ ਦੇਖ ਚਾਹੇ ਜਾਂ ਕੇਸ ਲਾਉਂਗੀ ਜਾਂ ਦੇ ਲਾਉਂਗੀ ਓ ਬੇਬੇ ਆ ਦੇਖ ਲੈ ਆ ਤੇਰਾ ਕੇਸ ਆਇਆ ਵਿਆ ਨਿਚਲੀ ਵਗ ਜਾ ਛਿੱਤਰ ਨਾ ਖਾ ਲਈ ਕਿਤੇ ਜਾ ਮੰਮੀ ਤੂੰ ਵੀ ਉਹਦੀ ਵੱਡੀ ਮਹਿਤਣ ਹੈ ਨਾ ਨਾਲ ਹੀ ਵਗ ਜਾ ਉਹਦੇ ਹੁਣ ਚਾਹੇ ਲਾਪਰੇ ਤਾਂ ਬੰਦਰ ਚੱਲੀਏ ਮੰਮੀ ਤਾਂ ਰੋਕ ਸਕਦੀ ਸਾਰਾ ਕੁਝ ਇਹ ਤਾਂ ਹੀ ਕੁਝ ਭਾਲਦੀ ਸੀ